ਸੋਨੂੰ ਪਤਾ ਭਰਾਵੋ ਜੋ ਬੰਨਿਆ ਕਬੱਡੀ ਕੱਪ ਤੇ ਸੰਦੀਪ ਸਿੰਘ ਨੰਗਲੰਬੀਆ ਜੋ ਕਬੱਡੀ ਖਿਡਾਰੀ ਸੀ ਇੰਟਰਨੈਸ਼ਨਲ ਉਹ ਤੇ ਗੋਲੀਆਂ ਚਲਾ ਕੇ ਉਹਦੀ ਜਿਹੜੀ ਹੱਤਿਆ ਕੀਤੀ ਗਈ ਹੈ ਉਹਦੇ ਸੰਬੰਧ ਵਿੱਚ ਅੱਜ ਉਹਨਾਂ ਦਾ ਸੰਸਕਾਰ ਕੀਤਾ ਗਿਆ ਪਿੰਡ ਨੰਗਲੰਬੀਆ ਦੇ ਵਿੱਚ ਉਹਦੇ ਸੰਬੰਧ ਵਿੱਚ ਸਾਰੇ ਭਰਾ ਆਪਣੇ ਕੋਟਕੋਟ ਪਿੰਡ ਦੇ ਵਿੱਚ ਕੈਂਡਲ ਮਾਰਚ ਜਿਹੜੀ ਉਹ ਕਰ ਰਹੇ ਨੇ ਕਿਉਂਕਿ ਉਹ ਜਿਹੜਾ ਗੁੰਡੇ ਅਨਸਰਾਂ ਵੱਲੋਂ ਉਹਦੀ ਡੈਥ ਕੀਤੀ ਗਈ ਮਾਰਿਆ ਗਿਆ ਆਪਾਂ ਉਹਨਾਂ ਨੂੰ ਸਜ਼ਾਵਾਂ ਦਿਵਾ ਸਕੀਏ ਅਸੀਂ ਆਮ ਆਦਮੀ ਪਾਰਟੀ ਦੇ ਸੀਐਮ ਭਗਵੰਤ ਮਾਨ ਨੂੰ ਵੀ ਇਹੀ ਰਿਸਪੈਕਟ ਕਰਦੇ ਵੀ ਕਿਉਂਕਿ ਸਾਡੇ ਜਿਹੜੇ ਭਰਾ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਹੈ ਨਾ ਉਹਨੂੰ ਇਨਸਾਫ਼ ਜ਼ਰੂਰ ਦਿਵਾਇਆ ਜਾਵੇ ਕਿ ਅੱਜ ਕੋਰਟ ਨੇ ਨਗਰ ਦੇ ਪ੍ਰਾਣਾ ਕੀਤਾ ਅਤੇ ਕੈਂਡਲ ਮਾਰਚ ਕਰ ਰਹੇ ਨੇ ਸਾਰੇ ਭਰਾ ਇਕੱਠੇ ਹੋਏ ਨੇ ਜੋ ਇੱਕ ਕਬੱਡੀ ਦਾ ਮਹਾਨ ਖਿਡਾਰੀ ਸੀ ਉਹ ਭਰਾਵੋ ਆਪਦੇ ਵਾਸਤੇ ਨਹੀਂ ਆਇਆ ਸੀ ਪੰਜਾਬ ਦੇ ਵਿੱਚ ਉਹ ਮੇਜਰ ਲੀਗ ਫੈਡਰੇਸ਼ਨ ਦੇ ਜਿਹੜੇ ਪ੍ਰਧਾਨ ਸੀਗੇ ਉਹ ਇੱਕ ਖਿਡਾਰੀਆਂ ਨੂੰ ਵਧੀਆ ਦਿਸ਼ਾ ਦੇਣੀ ਚਾਹੁੰਦਾ ਸੀ ਆਪਾਂ ਵੇਖਦੇ ਸੀ ਜਿੱਥੇ ਵੀ ਟੂਰਨਾਮੈਂਟ ਹੁੰਦੇ ਸੀਗੇ ਉੱਥੇ ਮੈਚ ਹੁੰਦੇ ਸੀ ਜਿਹੜਾ ਬੈਸਟ ਜਾਫੀ ਅਤੇ ਰੇਡਰ ਨਿਕਲਦਾ ਸੀ ਉਹਨਾਂ ਦੇ ਪਹਿਲਾਂ ਡੋਪ ਟੈਸਟ ਕੀਤੇ ਜਾਂਦੇ ਸੀ ਫਿਰ ਉਹਨਾਂ ਨੂੰ ਟਰੈਕਟਰ ਜਾਂ ਮੋਟਰਸਾਈਕਲ ਜਾਂ ਗੱਡੀਆਂ ਜਿਹੜੇ ਨਾਮਾਂ ਵਿੱਚ ਰੱਖੇ ਜਾਂਦੇ ਸੀਗੇ ਉਹ ਦਿੱਤੇ ਜਾਂਦੇ ਸੀਗੇ ਕੁਝ ਬੰਦਿਆਂ ਨੇ ਉਹਦੀ ਸਹਾਰ ਨਹੀਂ ਕਰ ਸਕਦੇ ਸੀ ਉਹਦੀ ਦੇਖਣ ਸ਼ਕਤੀ ਨੂੰ ਉਹਨਾਂ ਨੇ ਉਹਨੂੰ ਗੋਲੀਆਂ ਮਾਰ ਕੇ ਹੱਤਿਆ ਕੀਤੀ ਹੈ ਅਸੀਂ ਇਹੀ ਉਹ ਕਰਦੇ ਸਰਕਾਰ ਤੋਂ ਮੰਗ ਅਤੇ ਉਹਨੂੰ ਭਰਾ ਨੂੰ ਇਨਸਾਫ਼ ਮਿਲਣਾ ਚਾਹੀਦਾ ਉਹ ਪੰਜਾਬ ਆਉਂਦਾ ਸੀਗਾ ਜਨਵਰੀ ਫਰਵਰੀ ਤਿੰਨ ਚਾਰ ਮਹੀਨੇ ਇੱਥੇ ਲਾ ਕੇ ਜਾਂਦਾ ਸੀ ਭਰਾ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਦਾ ਸੀਗਾ ਉਹ ਕਿਉਂਕਿ ਉਹ ਆਪਦੇ ਵਾਸਤੇ ਨਹੀਂ ਕੰਮ ਕਰ ਰਿਹਾ ਸੀ ਉਹ ਸਾਡੀ ਨੌਜਵਾਨ ਪੀੜ੍ਹੀ ਵਾਸਤੇ ਕਰ ਰਿਹਾ ਸੀ ਆਪਾਂ ਨੂੰ ਪਤਾ ਵੀ ਅੱਜ ਕੱਲ੍ਹ ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਰਹੇ ਨੇ ਉਹਨਾਂ ਨੂੰ ਰੋਕਣ ਦੇ ਲਈ ਭਰਾ ਆ ਕੇ ਵੱਡੇ ਉਪਰਾਲੇ ਕਰਦਾ ਸੀ ਕਿਉਂਕਿ ਉਹ ਇੰਗਲੈਂਡ ਦੇ ਵਿੱਚ ਪੱਕਾ ਸੀਗਾ ਭਰਾ 2005 ਤੋਂ ਆਪਦਾ ਨਾਮ ਵੀ ਦੇ ਜਾਂਦੇ ਸੀ ਪਲੇਅਰਾਂ ਨੂੰ ਤੇ ਜੇਕਰ ਵੱਡੇ ਪਲੇਅਰ ਸੀ ਜਿਹੜੇ ਉਹਨਾਂ ਦੀ ਵੀ ਵਧੀਆ ਇੱਜ਼ਤ ਕਰਦਾ ਸੀ ਨਾਲ ਛੋਟੇ ਪਲੇਅਰਾਂ ਨੂੰ ਵੀ ਤਿਆਰ ਕਰਦਾ ਸੀਗਾ ਉਹਨਾਂ ਨੂੰ ਵੀ ਵਧੀਆ ਸਹਿਯੋਗ ਦਿੰਦਾ ਸੀ ਤੇ ਇਹੀ ਗੱਲ ਸਾਰੇ ਭਰਾ ਚ ਇਕੱਠੇ ਹੋਏ ਨੇ ਰੋਸ ਦੇ ਵਿੱਚ ਕਿ ਜਲਦੀ ਤੋਂ ਜਲਦੀ ਉਹ ਭਰਾ ਨੂੰ ਇਨਸਾਫ਼ ਦਿਵਾਇਆ ਜਾਵੇ ਵੇਖੋ ਤੇ ਛੋਟੇ ਛੋਟੇ ਬੱਚੇ ਆ ਕਿੱਦਾਂ ਉਹਦੇ ਘਰ ਆਈ ਰੋ ਰਹੀ ਆ ਭੈਣ ਭਰਾ ਸਾਰੇ ਬਹੁਤ ਔਖਾ ਹੈ ਤੇ ਇਸੇ ਲਈ ਅੱਜ ਸਾਰੇ ਭਰਾ ਇਕੱਠੇ ਹੋ ਕੇ ਕੋਟਕੋਟ ਦੇ ਨਗਰ ਦੇ ਵਿੱਚ ਜਿਹੜਾ ਕੈਂਡਲ ਮਾਰਚ ਕਰਦੇ ਨੇ ਤੇ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਜੀ ਹਾਂਜੀ ਅੱਗੇ ਗੱਲ ਵਿੰਦਰ ਸਿੰਘ ਜੀ ਮੈਂ ਤਾਂ ਇਹੀ ਭਾਈ ਗੱਲ ਕਰਦਾ ਸੀਗਾ ਜੋ ਉਹਦੇ ਨਾਲ ਦੇ ਪਲੇਅਰ ਦੀ ਜਦੋਂ ਕਿਤੇ ਵੀ ਇਨਾਮ ਜਿੱਤਦੇ ਉਹ ਇਨਾਮ ਆਪਦੇ ਲੈ ਕੇ ਨਹੀਂ ਜਾਂਦਾ ਸੀਗਾ ਯਾਨੀ ਕਿ ਉਹ ਆਪਦੇ ਨਾਲ ਦੇ ਜਿਹੜੇ ਨਵੇਂ ਪਲੇਅਰ ਸੀਗੇ ਨਵੇਂ ਮੁੰਡੇ ਸੀਗੇ ਉਹਨਾਂ ਨੂੰ ਇਨਾਮ ਟਮਾ ਵੀ ਕਰਤੀਆਂ ਦੋ ਤਿੰਨ ਨੂੰ ਵਿੱਚ ਆਏ ਜੀ ਗੱਲ ਹੈ ਉਹ ਕਹਿੰਦੇ ਬਾਈ ਕਦੇ ਆਪਦਾ ਨਾਮ ਨਾਲ ਨਹੀਂ ਲੈ ਗਿਆ ਉਹ ਸਾਨੂੰ ਦੇ ਜਾਂਦਾ ਸੀਗਾ ਛੋਟਿਆਂ ਨੂੰ ਵੰਡ ਜਾਂਦਾ ਸੀਗਾ ਉਹ ਆਪਾਂ ਇਹ ਕਹਿੰਦੇ ਵੀ ਭਾਈ ਸੰਦੀਪ ਨੂੰ ਇਨਸਾਫ਼ ਮਿਲੇ ਬਾਈ ਆਪਾਂ ਉਹਦੇ ਵਾਸਤੇ ਵਾ ਚੁੱਕੀ ਆ ਬਾਈ ਸੰਦੀਪ ਨੂੰ ਇਨਸਾਫ਼ ਮਿਲਣਾ ਚਾਹੀਦਾ ਅਗਲੀ ਗੱਲ ਸਾਡਾ ਵੀਰ ਮਿੰਟਾ ਖੁਰਮੀ ਸਰਪੰਚ ਹੋਏ ਨਾ ਕੋਈ ਅਗਲੀ ਗੱਲ ਸਰਬਜੀਤ ਸਿੰਘ ਜੀ ਸਰਪੰਚ ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਪਲੇਅਰ ਦਾ ਇੱਕ ਗਰਾਊਂਡ ਦੇ ਵਿੱਚ ਮਾਰਨਾ ਬਹੁਤ ਮੰਦਭਾਗੀ ਖਬਰ ਹੈ ਇਹ ਬਹੁਤ ਸੁਣ ਕੇ ਬਹੁਤ ਦਿਲ ਨੂੰ ਦੁੱਖ ਲੱਗਿਆ ਵੀ ਜਿਹੜੇ ਗਰਾਊਂਡਾਂ ਦੇ ਵਿੱਚ ਸੰਦੀਪ ਅਟਪਾਲਾ ਪਾਉਂਦਾ ਸੀ ਅੱਜ ਵਿਚਾਰਾ ਉਹ ਦੁਨੀਆਂ ਦੇ ਵਿੱਚ ਨਹੀਂ ਰਿਹਾ ਨਿੱਕੇ ਨਿੱਕੇ ਬੱਚੇ ਉਹਦੇ ਘਰ ਵਾਲੀ ਰੋ ਰਹੇ ਨੇ ਉਹਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਇਨਸਾਫ਼ ਮਿਲਣਾ ਚਾਹੀਦਾ ਜੀ ਆਪਾਂ ਇਹ ਕਹਿੰਦੇ ਬਾਈ ਉਹ ਬੰਦੇ ਨੇ ਹੁਣ ਉਹਦਾ ਵਿਚਾਰੇ ਦਾ ਐਂ ਮੰਨ ਕੇ ਚੱਲੋ ਵੀ ਆਮਦਨੀ ਦਾ ਸਾਧਨ ਸੀ ਜਿਹੜਾ ਹੁਣ ਬਣੇ ਸੀ 24 ਸਾਲ ਮਿਹਨਤ ਕਰਕੇ ਨਾ ਉਹਨੇ ਗਰਾਊਂਡਾਂ ਦੇ ਵਿੱਚ ਆਪਦਾ ਸੀਨਾ ਗਰਾਊਂਡਾਂ ਦੇ ਵਿੱਚ ਹੀ ਬਹਾਇਆ ਬਾਈ 24 ਸਾਲ ਮਿਹਨਤ ਕਰਨ ਤੋਂ ਬਾਅਦ ਹੁਣ ਉਹਨੂੰ ਮਾੜਾ ਮੋਟਾ ਵਿਚਾਰੇ ਨੂੰ ਜਿਹੜਾ ਹੈਗਾ ਫਲ ਉਹਦੀ ਮਿਹਨਤ ਦਾ ਮਿਲਣ ਲੱਗਾ ਸੀਗਾ ਹੁਣ ਉਹਦਾ ਵਿਚਾਰੇ ਦਾ ਕਤਲ ਕੀਤਾ ਗਿਆ ਅਸੀਂ ਭਰਾਵਾ ਇਹੀ ਕਰਦੇ ਹਾਂ ਵੀ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਸੀਐਮ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਵੀ ਇਹੋ ਜਿਹੀ ਸਜ਼ਾਵਾਂ ਮਿਲਣੇ ਚਾਹੀਦੇ ਨੇ ਦੋਸ਼ੀਆਂ ਨੂੰ ਗਾਹਾਂ ਨੂੰ ਗੁੰਡਾਗਰਦੀ ਬੰਦ ਹੋਣੀ ਚਾਹੀਦੀ ਹੈ ਕਿਸੇ ਪਲੇਅਰ ਨੂੰ ਧੱਕਾ ਨਹੀਂ ਹੋਣਾ ਚਾਹੀਦਾ ਜੋ ਵੀ ਪਲੇਅਰ ਹੈ ਜਦ ਕਿਤੇ ਨਹੀਂ ਜਵਾਨ ਕਰਕੇ ਖੇਡਦਾ ਪਲੇਅਰ ਦੀ ਗਲਤੀ ਆਪਾਂ ਨਹੀਂ ਕਹਿੰਦੇ ਭਰਾਵੋ ਵੀ ਪਲੇਅਰ ਵੀ ਸਾਰੇ ਸਹੀ ਹੈ ਠੀਕ ਹੈ ਨਾ ਵਿੱਚ ਪਲੇਅਰ ਜਵਾਨ ਕਰਕੇ ਮੁੱਕਰ ਜਾਂਦੇ ਨੇ ਉੱਥੇ ਪਲੇਅਰਾਂ ਦੀ ਵੀ ਗਲਤੀ ਹੈ ਆਪਾਂ ਨਾਲ ਦੀ ਨਾਲ ਇਹ ਵੀ ਕਹਿੰਦੇ ਹਾਂ ਵੀ ਬਾਈ ਜਿੱਥੇ ਜਵਾਨ ਕਰ ਲਈ ਖੇਡੋ ਠੀਕ ਹੈ ਨਾ ਚਲੇ ਬੰਦੇ ਦਾ ਆਪਾਂ ਨੂੰ ਪਤਾ ਸੀਗਾ ਵੀ ਮੇਜਰ ਲੀਗ ਦਾ ਪ੍ਰਧਾਨ ਸੀਗਾ ਸੰਦੀਪ ਵੀ ਬਾਈ ਇਹ ਡੋਪ ਤੋਂ ਬਾਅਦ ਹੀ ਇਨਾਮ ਦਿੰਦਾ ਸੀਗਾ ਕਿਤੇ ਵੀ ਹੈ ਟੂਰਨਾਮੈਂਟ ਹੁੰਦਾ ਸੀਗਾ ਅਤੇ ਬਸ ਆਪਾਂ ਇਹੀ ਬੇਨਤੀ ਕਰਦੇ ਹਾਂ ਬਾਈ ਵੀ ਬਾਈ ਨੂੰ ਇਨਸਾਫ਼ ਮਿਲਣਾ ਚਾਹੀਦਾ ਬਹੁਤ ਬਹੁਤ ਧੰਨਵਾਦ ਜਿੰਨੇ ਸਾਰੇ ਭਰਾ ਇੱਥੇ ਸਾਡੇ ਕੋਲ ਪਹੁੰਚੇ ਅਸੀਂ ਸਾਰਿਆਂ ਨੂੰ ਧੰਨਵਾਦ ਕਰਦੇ ਹਾਂ ਅਤੇ ਭਰਾ ਲਈ ਇਨਸਾਫ਼ ਦੀ ਮੰਗ ਕਰ ਰਹੇ ਨੇ ਇਸੇ ਲਈ ਸਰਕਾਰਾਂ ਨੂੰ ਭਗਵੰਤ ਮਾਨ ਨੂੰ ਅਸੀਂ ਵੀ ਇਹੀ ਬੇਨਤੀ ਕਰਾਂਗੇ ਕਿ ਜਲਦੀ ਤੋਂ ਜਲਦੀ ਸੰਦੀਪ ਨੰਗਲੰਬੀਆ ਨੂੰ ਜਿਹੜਾ ਇਨਸਾਫ਼ ਦਿਵਾਇਆ ਜਾਵੇ ਤਾਂ ਕਿ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲ ਸਕੇ।